ਪਿੱਛੇ ਬੋਲਣ ਲਈ ਪਿੱਠ ਪਿੱਛੇ ਬੋਲਣ ਲਈ ਬੰਦੇ ਰੱਖੇ ਨੇ ਬਿਨਾ ਸੈਲਰੀ ਦੇ ਜਿਹੜੇ ਕਰੀ ਜਾਂਦੇ ਬਕਵਾਸ। ਮੈਂ ਪਿੱਠ ਪਿੱਛੇ ਬੋਲਣ ਲਈ ਬੰਦੇ ਰੱਖੇ ਨੇ ਬਿਨਾ ਸੈਲਰੀ ਦੇ ਜਿਹੜੇ ਕਰੀ ਜਾਂਦੇ ਬਕਵਾਸ। ਬਿਨਾ ਸੈਲਰੀ ਦੇ ਜਿਹੜੇ ਕਰੀ ਜਾਂਦੇ ਬਕਵਾਸ। ਕਈ ਰੋਜ਼ ਦੇ ਕੇ ਜੱਟ ਦੀ ਸੁਪਾਰੀ ਸੌਂਦੇ ਨੇ, ਮੇਰੀ ਰੱਬ ਕੋਲੋਂ ਮੰਗ ਕੇ ਖਵਾਰੀ ਸੌਂਦੇ ਨੇ। ਮੈਂ ਕਿੰਨੀ ਵਾਰੀ ਦੱਸਿਆ ਏ ਸ਼ਾਦੀशुदा ਆ, ਬੱਚੀ ਫੇਰ ਵੀ ਉਹ ਦੇਖ ਕੇ ਕਵਾਰੀ ਸੌਂਦੇ ਨੇ। ਜਿਹਨੂੰ ਰਿਸ਼ਤਾ ਨਾ ਮਿਲੇ ਆ ਕੇ ਮੈਨੂੰ ਪੇਸ਼ ਕਰੇ, ਐਸੀ ਦੱਸੋ ਗੱਲ ਕਿਹੜੀ ਮੇਰੇ ਵਿੱਚ ਖਾਸ ਹੈ। ਐਸੀ ਦੱਸੋ ਗੱਲ ਕਿਹੜੀ ਮੇਰੇ ਵਿੱਚ ਖਾਸ ਹੈ। ਮੈਂ ਪਿੱਠ ਪਿੱਛੇ ਬੋਲਣ ਲਈ